तुसी देख रहे हो दैनिक सवेरा टीवी, मैं हाँ संदीप शर्मा। लुधियाना विखे भारतीय जनता पार्टी कार्ज जिला लुधियाना की कार्यकारी बैठक लुधियाना विखे विशेष तौर पर अज हो जा रही, जिदे विच पंजाब दे सूबा प्रधान अश्विनी शर्मा विशेष तौर पर शिरकत कर रहे हैं। तुहानू दस दिए कि लगातार पंजाब दे सूबा प्रधान अश्विनी शर्मा पंजाब दे हर जिले दे विच इक कार्यकारिणी बैठक का आयोजन करते आ रहे हैं, क्योंकि लगातार आने वाली 2024 चुनावों को लैके अते नगर निगम दे चुनावों को लैके बीजेपी के कार्यकर्ता ने जोश भरन दा जिहड़ा न्यौता दे रहे हैं, क्योंकि आने वाले समय दे विच ओह डट के मैदान में खड़े होने ते बीजेपी पार्टी ने मजबूत करन दा। आओ गलबात करते हैं बीजेपी प्रधान अश्विनी शर्मा जी ने की कहना इस मीटिंग बारे। बीजेपी का एक ऑर्गेनाइजेशन चलाने की कार्य पद्धति का ही हिस्सा है, और ये कार्य समिति जब भी पंजाब की वर्किंग कमेटी होती है उसके बाद जिलों की वर्किंग कमेटी का होना और फिर मंडलों की वर्किंग कमेटी जी है पार्टी का संगठन चलाने का एक तरीका है। और क्योंकि ये वर्किंग कमेटी जिले की उस वेले हो रही है जब मोदी सरकार के 9 साल पूरे हो रहे हैं, इस करके पार्टी पूरे देश के अंदर एक जनसंपर्क अभियान उसकी शुरुआत कर रही है, जिहड़ा 29 तो लैके 30 जून तक, 29 मई तो लैके 30 जून तक एक वड्डा अभियान पार्टी चलाने जा रही है, और पंजाब के भी दे अंदर भी वो वड्डे पद्धर से होएगा। उसदे अलग अलग तरह के कार्यक्रम ने जिदे विचों एक कार्यक्रम जनसंपर्क अभियान का है, जिहड़ा 20 मई तो लैके 20 जून तो लैके 30 जून तक चलेगा, हर घर तक देश लई पंजाब लई मोदी सरकार द्वारा किए गए कामों की जानकारी जी है अपना वर्कर घर घर तक पहुँचाएगा। सर, सीएम पंजाब ने एक रिपोर्ट कार्ड पेश किया एंटी करप्शन हेल्पलाइन नंबर लेकर, कैसे देखते हैं? सीएम के रिपोर्ट कार्ड जड़ा है वो एक बारी फिर हश्तेहारबाजी है और विज्ञापन है, यदा एक साल की जो इस सरकार की कारगुजारी रही है, पंजाब च कानून का राज नहीं चल रहा, अज पंजाब के लोग किसान दुखी है, अज पंजाब का जो बिजली का मामला है वो बिजली मिल नहीं रही लोगों को, 300 यूनिट फ्री की गल करता सी अज कट लग रहे हैं, और दूसरे पासे एक पासे 300 यूनिट फ्री देने की गल करता, दूजा रेट के अंदर जिस तरीके की बढ़ोतरी की है वो तो ही पता लगता है कि ये केवल जिमनी चोन के अंदर चुनाव जितने तक ड्रामा कर रहे थे, बाद फिर लोग मारू नीतियां वाले सरकार चल पी। पंजाब च कानून है ही नहीं, पंजाब के अंदर कानून का राज नहीं, पंजाब के अंदर केवल और केवल गैंगस्टर का राज है, कोई दिन ऐसा नहीं जिस दिन इंसीडेंट नहीं होते। ममता बनर्जी कहती है जी मोदी सरकार हटाने वास्ते असं इकट्ठे हो गए, केजरीवाल, भगवंत मान और तृणमूल कांग्रेस, ममता बनर्जी की गल है? ऐसा कि मोदी नू ममता ते केजरीवाल ने नहीं बनाया, मोदी नू देश की जनता ने बनाया, और देश की जनता मोदी नाल है, देश मोदी नाल। सर, राजस्थान दे विच जिहड़ा पानी वाधू जा रहा उसनू लैके अकाली दल ने मोर्चा खोल दिता, उन्होंने कहा कि 700 जिहड़ा क्यूबिक मीटर। मैं इहदे बारे जानकारी नहीं ली, मैं इस करके कोई टिप्पणी नहीं, मैनू जिन तक किसी विषय की पूरी जानकारी नहीं हो मैं कमेंट नहीं। एक डिप्टी जेल दे विच आज एनएसए दा बोर्ड जिहड़ा बयान दर्ज कर गया अमृतपाल मामले दे विच, कानूनी कार्रवाई तो होनी चाहिए, कानूनी कार्रवाइया तो होनी चाहिए ना, पंजाब नू तोड़न वाली गल करन वालियां दे खिलाफ, पंजाब दे भाईचारे नू ठेस लगान वालियां दे खिलाफ तो कार्रवाइया होनी चाहिए, पर
ਕਿਸੇ ਬੇਦੋਸ਼ੀ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਣੀ। ਸੋ ਮੌਜੂਦਾ ਮੇਨਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧਮਾਨ ਜੀ ਜਿਹੜੀ ਅੱਜ ਲੁਧਿਆਣਾ ਵਿਖੇ ਜ਼ਿਲ੍ਹਾ ਕਾਰਜਕਾਰ ਜਿਹੜੀ ਮੀਟਿੰਗ ਵਿਸ਼ੇਸ਼ ਮੀਟਿੰਗ ਜਿਹਦੇ ਵਿੱਚ ਸੂਬਾ ਪ੍ਰਧਾਨ ਅਸ਼ਵੀ ਸ਼ਰਮਾ ਵਿਸ਼ੇਸ਼ ਤੌਰ 'ਤੇ ਸ਼ਾਮਿਲ ਸੀ। ਕਿਸ ਤਰ੍ਹਾਂ ਦਾ ਰੁਝਾਨ ਰਿਹਾ ਅੱਜ ਵਰਕਰਾਂ ਵੱਲੋਂ ਗੱਲਬਾਤ ਕਰ ਰਹੇ ਸਰ, ਕਿਸ ਤਰ੍ਹਾਂ ਦਾ ਸੀ ਅੱਜ ਜਿਹੜੀ ਕਾਰਜਕਾਰੀ ਮੀਟਿੰਗ ਸੀ ਜ਼ਿਲ੍ਹਾ ਪ੍ਰਧਾਨ ਦੀ, ਕਿਸ ਤਰ੍ਹਾਂ ਲੱਗੀ? ਦੇਖੋ, ਅੱਜ ਸਾਡੀ ਜੋ ਸੰਗਠਨਾਤਮਕ ਵਿਸ਼ਿਆਂ ਨੂੰ ਲੈ ਕੇ ਇਹ ਕਾਰਜਕਾਰਨੀ ਸੀ ਔਰ ਜਿੰਨੇ ਅਸੀਂ ਕਾਰਜਕਰਤਾ ਜੋ ਇੱਥੇ ਨੁਮਾਇਟੀ ਸੀ ਉਹਨਾਂ ਦੀ ਲਗਭਗ 99% ਹਾਜ਼ਰੀ ਰਹੀ ਔਰ ਬੜਾ ਇੱਕ ਸੁਖਾਵਾਂ ਮਾਹੌਲ ਔਰ ਬਹੁਤ ਉਤਸ਼ਾਹਪੂਰਨ ਵਾਤਾਵਰਨ ਰਿਹਾ ਔਰ ਵਿਸ਼ੇਸ਼ ਤੌਰ 'ਤੇ ਸਾਡੇ ਪ੍ਰਦੇਸ਼ ਅਸ਼ਵਨੀ ਸ਼ਰਮਾ ਜੀ ਨੇ ਕਾਰਜਕਰਤਾ ਦੇ ਨਾਲ ਖੁੱਲ੍ਹ ਕੇ ਦਿਲ ਦੀ ਗੱਲ ਕੀਤੀ ਔਰ ਉਹਨਾਂ ਨੂੰ ਪ੍ਰੇਰਿਤ ਕੀਤਾ ਆਉਣ ਵਾਲੇ ਚੁਣਾਵਾਂ ਦੇ ਬਾਰੇ, ਉਹਨਾਂ ਦੀ ਭੂਮਿਕਾ ਬਾਰੇ ਔਰ ਕੀ ਅਸੀਂ ਕਰਨਾ। ਜਿਸ ਤਰ੍ਹਾਂ ਮੋਦੀ ਸਰਕਾਰ ਦੇ 9 ਸਾਲ ਪੂਰੇ ਹੋ ਰਹੇ ਆ, ਉਹਨਾਂ ਦੀਆਂ ਅਚੀਵਮੈਂਟਸ ਇੰਨੀਆਂ ਨੇ ਕਿ ਅਗਰ ਅਸੀਂ ਉਹਨਾਂ ਨੂੰ ਗੁਣਾਉਣ ਲੱਗੀਏ ਤਾਂ ਬਹੁਤ ਲੰਬਾ ਸਮਾਂ ਲੱਗ ਜਾਂਦਾ। ਸੋ ਉਹਨਾਂ ਅਚੀਵਮੈਂਟ ਦੇ ਉੱਤੇ ਚਰਚਾ ਕਰਕੇ ਪਬਲਿਕ 'ਚ ਜਾ ਕੇ ਲੋਕਾਂ ਦੇ ਵਿੱਚ ਇੱਕ ਮਹਾਂਅਭਿਆਨ ਚਲਾ ਕੇ ਭਾਰਤੀ ਜਨਤਾ ਪਾਰਟੀ ਘਰ ਘਰ ਤੱਕ ਦਸਤਕ ਦੇਗੀ, ਅੱਜ ਦੀ ਮੀਟਿੰਗ ਦਾ ਇਹ ਮੇਨ ਮਤਲਬ ਮੁੱਦਾ ਰਿਹਾ। ਕਿਸ ਤਰ੍ਹਾਂ ਰਿਹਾ ਵੀ ਕਾਰਜਕਾਰ, ਇੱਦਾਂ ਦੇ ਕੋਈ ਸਵਾਲ ਸੀ ਜਿਹੜੇ ਉਹਨਾਂ ਦੇ ਮਨ 'ਚ ਸੀ ਵੀ ਧਾਰਨਾ ਨਹੀਂ ਕਰ ਸਕਦੇ ਕਿ ਪੰਜਾਬ ਪ੍ਰਧਾਨ ਸਾਹਿਬ ਇੱਦਾਂ ਦੀ ਕੋਈ ਸਮੱਸਿਆ ਰੱਖੀਆਂ ਹੋਵੇ, ਖਾਸ ਕਰ ਬੀਜੇਪੀ ਕੋਈ ਇੱਦਾਂ ਦੀ ਅੰਦਰੂਨੀ ਕੋਈ ਮਾਮਲੇ ਲੈ ਕੇ? ਦੇਖੋ, ਭਾਰਤੀ ਜਨਤਾ ਪਾਰਟੀ ਦਾ ਵਰਕਰ ਨਾ ਅੱਕਦਾ, ਨਾ ਥੱਕਦਾ, ਨਾ ਝੱਕਦਾ ਅਤੇ ਨਾ ਡੋਲਦਾ। ਉਹਦੇ ਮਨ 'ਚ ਕਦੀ ਵੀ ਦੂਜਾ ਪਹਿਲੂ ਹੈ ਹੀ ਨਹੀਂ, ਉਹਦਾ ਇੱਕੋ ਹੀ ਲਕਸ਼ ਆ, ਉਹ ਆ ਹਮੇਸ਼ਾ ਜਨਤਾ ਨੂੰ ਫੇਸ ਕਰਨਾ, ਜਨਤਾ ਦੇ ਵਿੱਚ ਜਾਣਾ, ਲੋਕਾਂ ਦੇ ਕੰਮ ਆਉਣਾ, ਜੋ ਸਾਡੀ ਆਈਡੀਓਲੋਜੀ ਆ ਉਹਦੇ ਉੱਤੇ ਕੰਮ ਕਰਨਾ। ਸੋ ਇਸ ਕਰਕੇ ਇਹਨਾਂ ਮੀਟਿੰਗਾਂ ਦੇ ਵਿੱਚ ਕਦੀ ਵੀ ਇਸ ਤਰ੍ਹਾਂ ਦਾ ਕੋਈ ਸਵਾਲ ਜਵਾਬ ਵਾਲੀ ਕੋਈ ਗੱਲ ਹੀ ਨਹੀਂ ਔਰ ਉਹ ਤਾਂ ਜਿਹੜੀ ਨਵੀਂ ਭੂਮਿਕਾ ਉਹਨਾਂ ਨੂੰ ਮਿਲਣ ਵਾਲੀ ਆ ਵਰਕਰ, ਉਹਦੇ ਲਈ ਤਿਆਰ ਹੋ ਕੇ ਕੰਮ ਕਰਨ ਲਈ ਜਾ ਰਹੇ ਨੇ। ਅੱਜ ਦੀ ਮੀਟਿੰਗ 'ਚ ਉਹ ਵਰਕਰ ਉਹਦੇ ਲਈ ਤਕੜੇ ਹੋ ਕੇ ਤਿਆਰ ਹੋਏ ਨੇ। ਕੁਛ ਹੀ ਸਮੇਂ ਦੇ ਵਿੱਚ ਹੋ ਸਕਦਾ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਹੋ ਜਾਣ, ਕਿਉਂਕਿ ਆਪ ਪਾਰਟੀ ਜਿਹੜਾ ਜਿਮਨੀ ਚੋਣ ਜਿੱਤਣ ਤੋਂ ਬਾਅਦ ਕਾਫੀ ਹੁਣ ਉਹ ਖਾਲੀ ਹੈਗੀ ਵੀ ਜਲਦੀ ਜਿਮਨੀ ਜਿਹੜੀ ਨਗਰ ਨਿਗਮ ਚੁਣਾਵ ਕਰਵਾਏ ਜਾਣ। ਕਿਸ ਤਰ੍ਹਾਂ ਲੱਗ ਰਿਹਾ ਵੀ ਬੀਜੇਪੀ ਕਿੱਥੇ ਸਟੈਂਡ ਕਰ ਰਹੀ ਹੈ ਇਸ ਟਾਈਮ? ਵੀ ਜਿਮਨੀ ਚੋਣਾਂ ਦੇ ਵਿੱਚ ਜਿਹੜੀ ਹਾਰ ਹੋਈ ਸੀ, ਲੇਕਿਨ ਫਿਰ ਵੀ ਕਾਰਜਕਰਤਾ ਜੋਸ਼ ਸੀ, ਲੇਕਿਨ ਫਿਰ ਵੀ ਆਪਾਂ ਹਾਰ ਹੋਈ ਹੈ, ਚਿੰਤਨ ਵੀ ਕੀਤਾ ਚੰਡੀਗੜ੍ਹ ਵਿਸ਼ੇਸ਼ ਮੀਟਿੰਗ ਪ੍ਰਧਾਨ ਜੀ ਨੇ ਕੀਤਾ। ਹੁਣ ਇਸ ਟਾਈਮ ਕੀ ਰੁਝਾਨ ਹੈ, ਵਰਕਰ ਕਿਸ ਤਰ੍ਹਾਂ ਦੇ ਰਹੇ ਹੋ, ਆਪਾਂ ਤੁਸੀਂ ਜ਼ਿਲ੍ਹਾ ਪ੍ਰਧਾਨ ਲੁਧਿਆਣੇ ਹੁੰਦਾ ਕਿਸ ਤਰ੍ਹਾਂ ਦੇਖਦੇ ਹੋ? ਦੇਖੋ, ਤੁਸੀਂ ਅਗਰ ਤੁਲਨਾਤਮਕ ਦੇਖੋ, ਸਾਡਾ 6-7% ਵੋਟ ਬੈਂਕ ਵਧਿਆ ਔਰ ਵਿਸ਼ੇਸ਼ ਤੌਰ 'ਤੇ ਅਗਰ ਅੱਜ ਜਲੰਧਰ ਦੇ ਚੁਣਾਵ ਨੂੰ ਆਪਾਂ ਲੈ ਲਈਏ ਤਾਂ ਪੰਜਾਬ 'ਚ ਓਪੋਜੀਸ਼ਨ ਭਾਰਤੀ ਜਨਤਾ ਪਾਰਟੀ ਬਣ ਕੇ ਆਈ ਹੈ। ਚੁਣਾਵ ਤੋਂ ਪਹਿਲਾਂ 5 ਸੀਟਾਂ ਕਾਂਗਰਸ ਕੋਲ ਸੀ, 4 ਆਪ ਕੋਲ ਸੀ ਔਰ ਬੀਜੇਪੀ ਇੱਕ ਮਾਤਰ ਐਸੀ ਪਾਰਟੀ ਜਿਹੜੀ 2 ਸੀਟਾਂ ਜਿੱਤ ਕੇ ਸਾਹਮਣੇ ਆਈ ਆ ਔਰ ਇਹ ਤੋਂ ਪਤਾ ਚੱਲਦਾ ਵੀ ਸ਼ਹਿਰ ਦੇ ਵਿੱਚ ਅੱਜ ਵੀ ਭਾਰਤੀ ਜਨਤਾ ਪਾਰਟੀ ਨਾਲ ਲੋਕ ਬੜੇ ਡਟ ਕੇ ਖੜ੍ਹੇ ਨੇ। ਕਾਰਪੋਰੇਸ਼ਨ ਦੀਆਂ ਚੁਣਾਵ ਲੁਧਿਆਣੇ ਦੀ ਆ, ਮੈਂ ਇਸ ਕਰਕੇ ਵਿਸ਼ਾ ਜਲੰਧਰ ਦਾ ਨਾਲ ਜੋੜਿਆ, ਸ਼ਹਿਰ ਦੀਆਂ ਨੇ ਔਰ ਸ਼ਹਿਰ ਦੇ ਵਿੱਚ ਅਸੀਂ ਤਿਆਰ ਬਰ ਤਿਆਰ ਹਾਂ, ਕਮੀ ਆ ਰਹੀ ਆ, ਉਹ ਲੋਕ ਡਰ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਅੱਜ ਵੀ ਖੌਫ ਹੈ ਕਾਰਪੋਰੇਸ਼ਨ ਦੀਆਂ ਚੋਣਾਂ ਨੂੰ ਲੈ ਕੇ। ਤੁਸੀਂ ਦੇਖੋ, ਅੱਜ ਤੱਕ ਪਿਛਲੇ 9 ਮਹੀਨੇ ਤੋਂ ਉਹਨਾਂ ਨੇ ਇੱਕ ਡੀਲਿਮਿਟੇਸ਼ਨ ਕਮੇਟੀ ਬਣਾਈ ਆ ਜਿਸ ਦੀ ਕੋਈ ਮੀਟਿੰਗ ਨਹੀਂ ਹੋ ਪਾ ਰਹੀ, ਹੋਈ ਆ ਇੱਕ ਅੱਧੀ ਵਾਰੀ ਤਾਂ ਚਾਹ ਬਿਸਕੁਟ 'ਤੇ ਖਤਮ ਹੋ ਗਈ ਔਰ ਉਹਨਾਂ ਨੇ ਹੁਣ ਰੀਸੈਂਟਲੀ ਉਹਨਾਂ ਦੀ ਕਮੇਟੀਆਂ ਦੇ ਵਿੱਚੋਂ ਜਿਹੜੇ ਅਦਰ ਪਾਰਟੀਸ ਦੇ ਨੁਮਾਇੰਦੇ ਸੀ ਉਹ ਸਾਰੇ ਕੱਢ ਕੇ ਹੁਣ ਸਿਰਫ MLA ਮੈਂਬਰ ਬਣਾ ਲਏ। ਮਤਲਬ ਕਿੰਨਾ ਕੁ ਅਸੀਂ ਲੋਕਾਂ ਦੀ ਨਜ਼ਰ ਦੇ ਵਿੱਚ ਧੂੜ ਸੁੱਟਾਂਗੇ, ਆਖਰਕਾਰ ਪਬਲਿਕ ਦੇ ਵਿੱਚ ਆਉਣਾ ਹੀ ਪੈਣਾ, ਜਨਤਾ ਨੂੰ ਫੇਸ ਕਰਨਾ ਹੀ ਪੈਣਾ, ਜਿੰਨਾ ਮਰਜ਼ੀ ਭੱਜ ਲੈਣ। ਭਾਰਤੀ ਜਨਤਾ ਪਾਰਟੀ ਦਾ ਸਵਾਲ ਆ, ਅਸੀਂ ਤਿਆਰ ਬਰ ਤਿਆਰ ਹਾਂ, ਚਾਹੇ ਸਵੇਰੇ ਚੁਣਾਵ ਕਰਾ ਲੈਣ, ਠੀਕ ਆ। ਇਹਦੇ ਲਈ ਅਗਰ ਉਹ ਪਿੱਛੇ ਹਟ ਰਹੇ ਨੇ ਤਾਂ ਉਹ ਮੌਕੇ ਦੀ ਸਰਕਾਰ ਹਟ ਰਹੀ ਆ, ਉਹ ਹੁਣ ਉਹਨਾਂ ਦੇ ਮਨ 'ਚ ਕੀ ਹੈ, ਕਿਸ ਗੱਲ ਦਾ ਡਰ ਹੈ, ਇਹ ਜ਼ਿਆਦਾ ਬਿਹਤਰ ਉਹ ਦੱਸ ਸਕਦੇ ਆ। ਕੀ ਲੱਗ ਰਿਹਾ ਜਿਮਨੀ ਚੋਣ ਦੇ ਵਿੱਚ ਲੋਕ ਕਹਿੰਦੇ ਵੀ ਮੁੱਦਾ ਸਿਰਫ ਬਿਜਲੀ ਨੂੰ ਲੈ ਕੇ ਲੋਕਾਂ ਦਾ ਜਿਹੜਾ ਝੁਕਾ ਰਿਹਾ, ਫੈਕਟ ਉਹ ਜ਼ਿਆਦਾ ਫੈਕਟ ਕਰ ਗਿਆ ਚੇਤਨਾ, ਇਹ ਲੱਗ ਰਿਹਾ ਨਗਰ ਪੰਚਾਇਤ ਜਾਂ ਪੰਚਾਇਤੀ ਚੋਣ ਜਾਂ ਨਗਰ ਨਿਗਮ ਚੋਣਾਂ ਵਾਸਤੇ ਬਿਜਲੀ ਦਾ ਫੈਕਟ ਇਹਨਾਂ ਵਾਸਤੇ ਫਿਰ? ਦੇਖੋ, ਬਿਜਲੀ ਦਾ ਤਾਂ ਜਵਾਬ ਦੇ ਤਾ ਉਹਨਾਂ ਨੇ, ਇਲੈਕਸ਼ਨ ਖਤਮ ਹੁੰਦੇ ਨਾਲ ਹੀ ਰੇਟ ਵਧਾ ਤੇ, ਬਿਜਲੀ ਦਾ ਕੋਈ ਫੈਕਟ ਨਹੀਂ, ਖਾਸ ਕਰਕੇ ਪਿੰਡਾਂ ਦੇ ਵਿੱਚ ਲੋਕਲ ਸਤਰ 'ਤੇ ਬਹੁਤ ਵੱਡਾ ਕਾਂਡ ਹੋਇਆ ਔਰ ਲੋਕਾਂ ਨੂੰ ਰੋਕਿਆ ਗਿਆ, ਉੱਥੇ ਦੁਰਵਰਤੋਂ ਹੋਈ ਆ ਮਸ਼ੀਨਰੀ ਜਿਹਦੇ ਨਾਲ ਇਹ ਸਾਰਾ ਕੁਛ ਗੜਬੜ ਹੋਇਆ। ਜ਼ਿਲ੍ਹਾ ਪ੍ਰਧਾਨ ਰਜਨੀਸ਼ ਧਮਾਨ ਜੀ ਨੇ ਕਿਹਾ ਵੀ ਨਗਰ ਨਿਗਮ ਆਉਣ ਵਾਲੀ ਚੋਣਾਂ ਵਾਸਤੇ ਬੀਜੇਪੀ ਹਰ ਕਾਰਜਕਰਤਾ ਤਿਆਰ ਹੈ ਔਰ
कुछ ही समय के भी जी अगर नगर निगम चुनाव कराता तो वे वास्ते हर बीजेपी कार्यकर्ता तैयार है। इस ही सूबा प्रधान ने कहा कि कार्यकर्ता वास्ते अज उन्होंने जो कार्यकारिणी जी अज मीटिंग हुई सी काफ़ी जोश दिखा गया। बीजेपी का हर कार्यकर्ता आने वाले नगर निगम चुनाव अते 2024 वास्ते बिल्कुल तैयार है। कैमरामैन सनी वतना संदीप शर्मा डेनिस टीवी लुधियाना।